मैं हाँ जी संदीप कुमार ਜ਼ਿਲ੍ਹਾ ਗੁਰਦਾਸਪੁਰ ਦੇ ਛੋਟੇ ਜਿਹੇ ਪਰ ਬੜੇ ਹੀ ਪਵਿੱਤਰ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਡੇਰਾ ਬਾਬਾ ਨਾਨਕ ਤੋਂ ਸਵੇਰ ਦੇ 4:15 ਵੱਜ ਚੁੱਕੇ ਹਨ ਤੇ ਅੱਜ ਮੈਂ ਆਪਣੇ ਦੋਸਤਾਂ ਦੇ ਨਾਲ ਜਾਵਾਂਗਾ ਜੰਮੂ ਤੋਂ ਅਖਨੂਰ ਰੋਡ ਤੇ ਪੈਂਦੇ ਬੂਆ ਦਾਸ ਦੀ ਦਰਬਾਰ ਵਿੱਚ, ਜਿੱਥੇ ਅਸੀਂ ਦਰਸ਼ਨ ਕਰਾਂਗੇ ਮਾਤਾ ਝਿੜੀ ਦੇ ਮੰਦਿਰ ਦੇ। ਉਹ ਜੀ ਆਪਣਾ ਕਮਲਵੀਰ ਵੀ ਆ ਗਿਆ ਏ ਤੇ ਇਧਰ ਆਪਣੀ ਗੱਡੀ ਵੀ ਆ ਗਈ ਹੈ। ਸ਼ਰਮਾ ਜੀ ਆ ਗਏ ਨੇ, ਰੋਮੀ ਭਾ ਆ ਗਿਆ ਵਾ ਤੇ ਅੰਦਰ ਭਾਜੀ ਆ ਗਏ ਨੇ, ਲੱਖਾ ਭਾ ਵੀ ਆ ਗਿਆ ਤੇ ਗੱਡੀ 'ਚ ਬੈਠਾ ਵਾ। ਬਾਕੀ ਇੰਟਰੋਡਕਸ਼ਨ ਕਰਨੇ ਆ ਜੀ ਰਾਹ ਜਾ ਕੇ। ਉਹ ਸ਼ਰਮਾ ਜੀ ਬਾਹਰ ਨਿਕਲ ਆਏ ਆ ਜੀ, ਹੈਲੋ ਕਰਨ ਦੇ ਸਾਰਿਆਂ ਨੂੰ। 5 ਵੱਜ ਚੁੱਕੇ ਨੇ ਜੀ, ਸਫ਼ਰ ਜਾਰੀ ਆ ਤੇ ਧੁੰਦ ਬਹੁਤ ਜ਼ਿਆਦਾ ਹੈ, ਕੁਛ ਦਿਖਾਈ ਨਹੀਂ ਦੇ ਰਿਹਾ ਅੱਗੋਂ। ਪਹੁੰਚ ਚੁੱਕੇ ਆ ਜੀ ਸਰਨਾ ਟੋਲ ਪਲਾਜ਼ਾ ਤੇ।
ਰਹੀਏ ਜੀ ਅੱਗੇ ਵੱਲ ਦੀ।